गल्लां करूगा जमाना कल बहुत साडे बारे बट पता लगा बहुत कुछ दुनिया दे बारे जट छड़ मैदान ना भजू नी गल्ली गल्ली गल गबरू दी दिल ते आके भजू नी। हाँ जी स्वागत करते हैं थोड़ा अपने यूट्यूब टेक्निकल संधू में करते हैं आप सब ठीक होंगे। तो स्टार्टिंग में तुम एक बहुत ही घैंट इफेक्ट वेखे होना जिहड़ा कि तुसीं स्क्रीन ते वेख सकते हो। तो इस इफेक्ट नूं आपां डाउनलोड किवें करना ते किवें लाउणा उहदे बारे सारी जानकारी देवांगे आपां तुहानूं इस वीडियो दे विच। ते फिर आपां सारे तो पहले कैनमास्टर एप्लीकेशन खोल लेना गा। हाँ जी कैनमास्टर एप्लीकेशन खोलने तो बाद तुसीं इत्थे क्रिएट न्यू ते टच करना ते क्रिएट न्यू ते टच करन तो बाद आपां इत्थे स्क्रीन वाल से सिलेक्ट करदे यानी कि 1:1 ते फिर अपने नैक्सट ते टच करना ते हुण आपां इत्थे आपदी कोई भी एक फोटो सिलेक्ट करनी जिह ते आपां इत्थे स्टेटस बनाउणा होऊगा। ते ਉਹਦੇ ਲਈ मैं इत्थे स्क्रीनशॉट ਦੇ ਵਿੱਚ ਆਣਾ ਉੱਥੇ ਇੱਕ ਫੋਟੋ ਪਈ ਹੋਊਗੀ ਇੱਥੇ ਆ ਫੋਟੋ ਪਈ ਹੈ ਦੀਪਚਲ ਬਾਈ ਦੀ ਤੇ ਫੋਟੋ ਆਪਾਂ ਲੈ ਆਂਦੀ ਤੇ ਫੋਟੋ ਲੈ ਕੇ ਆਉਣ ਤੋਂ ਬਾਅਦ ਆਪਾਂ ਫੋਟੋ ਨੂੰ ਸੈੱਟ ਕਰਦੇ ਹੁੰਦੇ ਆ ਯਾਨੀ ਆਪਾਂ ਇਕੁਅਲ ਵਾਲੇ ਤੇ ਟੱਚ ਕਰਕੇ ਤੇ ਮਾੜਾ ਜਿਹਾ ਫੋਟੋ ਨੂੰ ਜ਼ੂਮ ਕਰਦੇ ਹੁੰਦੇ ਆ ਆਪਦੇ ਹਿਸਾਬ ਨਾਲ। ਤੇ ਇੱਥੇ ਜੇ ਆਪਾਂ ਫੋਟੋ ਕਰ ਲੈਣੀ ਹੈ ਸੈੱਟ ਤੇ ਫਿਰ ਆਪਾਂ ਜਾਣਾ ਬੈਕ ਤੇ ਬੈਕ ਜਾਣ ਤੋਂ ਬਾਅਦ ਜਿਹੜੀ ਆਪਾਂ ਇੱਥੇ ਲੈਂਥ ਵਧਾਉਣੀ ਉਹ ਤੁਸੀਂ ਆਪਦੇ ਹਿਸਾਬ ਨਾਲ ਵੇਖ ਲਓ ਵੀ ਤੁਹਾਡੀ ਸਟੇਟਸ ਦੀ ਲੈਂਥ ਕਿੰਨੀ ਹੋਣੀ ਚਾਹੀਦੀ ਹੈ। ਤੇ 30 ਸਕਿੰਟ ਨੋਰਮਲ ਹੁੰਦਾ ਤੇ ਆਪਾਂ 30 ਸਕਿੰਟ ਰੱਖ ਲੈਂਦੇ ਆ ਤੇ ਉੱਪਰ ਓਕੇ ਤੇ ਟੱਚ ਕਰਕੇ ਆਪਾਂ ਜਾਣੇ ਸਟਾਰਟਿੰਗ ਦੇ ਵਿੱਚ ਤੇ ਫਿਰ ਜਾਣਾ ਉੱਥੇ ਲੇਅਰ ਦੇ ਵਿੱਚ ਮੀਡੀਆ ਦੇ ਵਿੱਚ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਰੈੱਡ ਸਕਰੀਨ ਬਾਰੇ। ਤੇ ਸਨੈਪ ਦੇ ਵਿੱਚ ਇੱਥੇ ਇੱਕ ਰੈੱਡ ਸਕਰੀਨ ਪਈ ਹੋਊਗੀ ਤੇ ਆਹ ਰੈੱਡ ਸਕਰੀਨ ਪਈ ਆ ਤੇ ਓਕੇ ਟੱਚ ਕਰਕੇ ਆਪਾਂ ਨੂੰ ਸਿਲੈਕਟ ਕਰ ਲੈਂਦੇ ਆ। ਤੇ ਇਹ ਵੀਡੀਓ ਹੈਗੀ ਆ YouTube ਪ੍ਰੀਤ ਤੇ 111 ਤੇ _ ਬਾਈ ਦੀ ਵੀਡੀਓ ਤੇ ਬਾਈ ਦਾ ਬਹੁਤ ਧੰਨਵਾਦ ਬਾਈ ਦੀ ਵੀਡੀਓ ਯੂਜ਼ ਕਰਦੇ ਆ। ਤੇ ਕ੍ਰੋਮਾ ਕੀ ਕਰ ਲੈਣੀ ਆਪਾਂ ਇਨੇਬਲ ਤੇ ਇਨੇਬਲ ਕਰਨ ਤੋਂ ਬਾਅਦ ਆਪਾਂ ਜਾਣਾ ਬੈਕ ਤੇ ਜਿਹੜੀ ਕ੍ਰੋਪਿੰਗ ਹੋਊਗੀ ਉਹਨੂੰ ਵੀ ਆਪਾਂ ਥੋੜ੍ਹਾ ਜਿਹਾ ਘੱਟ ਕਰ ਲੈਂਦੇ ਹੁਣ ਤੇ ਬਾਈ ਦਾ ਲੋਗੋ ਕ੍ਰੋਪ ਕਰਨਾ ਗਾ। ਤੇ ਫਿਰ ਆਪਾਂ ਜਾਂਦੇ ਬੈਕ ਤੇ ਬੈਕ ਜਾਣ ਤੋਂ ਬਾਅਦ ਆਪਾਂ ਇੱਥੇ ਆਉਂਦੇ ਐਡਜਸਟਮੈਂਟ ਦੇ ਵਿੱਚ ਜਿਹੜੀ ਵੀ ਐਡਜਸਟਮੈਂਟ ਹੋਊਗੀ ਤੁਸੀਂ ਆਪਦੇ ਹਿਸਾਬ ਨਾਲ ਵੇਖੋ ਕਿਵੇਂ ਰੱਖਣੀ ਆ। ਤੇ ਕਿਉਂਕਿ ਇਹਦੇ ਵਿੱਚ ਸੈਟਿੰਗ ਬਹੁਤ ਤੁਸੀਂ ਆਪਦੇ ਹਿਸਾਬ ਨਾਲ ਵੇਖੋ ਕਿਹੜੀ ਸੈਟਿੰਗ ਤੁਸੀਂ ਹੁਣ ਸੈੱਟ ਕਰਨੀ ਆ। ਤੇ ਜ਼ਿਆਦਾ ਮੈਂ ਸ਼ੈਡੋਜ਼ ਤੇ ਹਾਈਲਾਈਟ ਤੇ ਹੋਰ ਕੁਝ ਹੁੰਦਾ ਉਹਨੂੰ ਯੂਜ਼ ਕਰਦਾ ਹੁੰਦਾ। ਤੇ ਫਿਰ ਆਪਾਂ ਜਾਣਾ ਬੈਕ ਤੇ ਆਪਣਾ ਮੇਨ ਮੋਟਿਵ ਇਹ ਨਹੀਂ ਆਪਣਾ ਮੇਨ ਮੋਟਿਵ ਇਫੈਕਟ ਬਾਰੇ ਤੇ ਆਪਾਂ ਇਹਨੂੰ ਇੱਥੇ ਜੇ ਕਰਕੇ ਲਾ ਦਿੰਦੇ ਆ ਤੇ ਬਾਹਲਾ ਥੱਲੇ ਵੀ ਲਾਉਣਾ ਕਿਉਂਕਿ ਆਪਾਂ ਥੱਲੇ ਇਫੈਕਟ ਲਾਵਾਂਗੇ ਤੁਸੀਂ ਸਟਾਰਟਿੰਗ ਵਿੱਚ ਵੇਖ ਹੀ ਲਿਆ ਹੋਣਾ ਗਾ। ਤੇ ਜਿਹੜਾ ਇਫੈਕਟ ਦਾ ਲਿੰਕ ਹੋਊਗਾ ਉਹ ਡਿਸਕ੍ਰਿਪਸ਼ਨ ਵਿੱਚ ਹੋਊਗਾ ਤੇ ਤੁਸੀਂ ਉਹਨੂੰ ਉੱਥੋਂ ਡਾਊਨਲੋਡ ਕਰ ਸਕਦੇ ਹੋ ਤੇ ਉੱਥੇ ਡਾਊਨਲੋਡ ਕਰ ਸਕਦੇ ਹੋ ਤੇ ਉੱਥੇ ਕੋਈ ਵੀ ਪਾਸਵਰਡ ਨਹੀਂ ਲੱਗਾ ਹੋਣਾ ਤੇ ਕਿਉਂਕਿ ਜ਼ਿਆਦਾਤਰ ਕਈ ਵਾਰੀ ਕੋਈ ਪਾਸਵਰਡ ਲਾ ਲੈਂਦੇ ਹੁੰਦੇ ਆ। ਤੇ ਆਪਾਂ ਇੱਥੇ ਉੱਪਰੋਂ ਓਕੇ ਟੱਚ ਕਰਦਾ ਤੇ ਓਕੇ ਟੱਚ ਕਰਨ ਤੋਂ ਬਾਅਦ ਆਪਾਂ ਲੇਅਰ ਦੇ ਵਿੱਚ ਆਉਣਾ ਮਿਡ ਦੇ ਵਿੱਚ ਆਉਣਾ ਤੇ ਹੁਣ ਆਪਾਂ ਇੱਥੇ ਆਉਣਾ ਸਨੈਪ ਦੇ ਵਿੱਚ ਇਹਦੇ ਵਿੱਚ ਇਫੈਕਟ ਪਿਆ ਹੋਊਗਾ ਤੇ ਆਪਾਂ ਇਹਨੂੰ ਤਾਂ ਨੂੰ ਸਿਲੈਕਟ ਕਰ ਤਾਂ ਨੂੰ ਉਹ ਸਕਰੋਲ ਕਰਦਾ ਤੇ ਇੱਥੇ ਆ ਇਫੈਕਟ ਪਿਆ ਆਪਣੇ ਕੋਲੇ। ਤੇ ਇਫੈਕਟ ਲੈ ਕੇ ਆਉਣ ਤੋਂ ਬਾਅਦ ਆਪਾਂ ਇੱਥੇ ਜਿਹੜੀ ਸਾਊਂਡ ਹੋਊਗੀ ਇਹ ਕਰ ਦੇਣੀ ਆਫ ਤੇ ਸਾਊਂਡ ਆਫ ਕਰਨ ਤੋਂ ਬਾਅਦ ਆਪਾਂ ਜਾਣਾ ਬੈਕ ਤੇ ਥੱਲੇ ਜਾਣਾ ਹੁਣ ਆਪਾਂ ਤੇ ਬਲੈਂਡਿੰਗ ਵਾਲੇ ਆਪਸ਼ਨ ਦੇ ਵਿੱਚ ਆਉਣਾ ਤੇ ਪਤਾ ਨਹੀਂ ਕਿੱਥੇ ਆ ਗਿਆ। ਹਾਂਜੀ ਬਲੈਂਡਿੰਗ ਵਾਲੇ ਆਪਸ਼ਨ ਦੇ ਵਿੱਚ ਆਉਣ ਤੋਂ ਬਾਅਦ ਆਪਾਂ ਸਕਰੀਨ ਕਰ ਲੈਂਦੇ ਸਕਰੀਨ ਕਰਨ ਤੋਂ ਬਾਅਦ ਆਪਾਂ ਜਾਣਾ ਬੈਕ ਤੇ ਇਹਨੂੰ ਆਪਾਂ ਥੱਲੇ ਜਿਹੇ ਕਰਕੇ ਲਾ ਲੈਂਦੇ ਹਾਂ ਹੁਣ। ਤੇ ਜੇ ਤੁਸੀਂ ਸਾਈਜ਼ ਬਣਾਉਣਾ ਹੋਵੇ ਵਧਾ ਸਕਦੇ ਹੋ ਤੇ ਇੰਨਾ ਕੁ ਸਾਈਜ਼ ਆਪਾਂ ਰੱਖ ਲੈਂਦੇ ਨੋਰਮਲੀ ਸੋਹਣਾ ਲੱਗਦਾ ਇੰਨਾ ਕੁ ਸਾਈਜ਼। ਤੇ ਫਿਰ ਆਪਾਂ ਅੱਗੇ ਜਾਂਦੇ ਹਾਂ ਤੇ ਹੁਣ ਆਪਾਂ ਇੱਥੇ ਕਲਰ ਕੋਡ ਸੈੱਟ ਕਰਦੇ ਹਾਂ ਤੇ ਕਲਰ ਲੈ ਕੇ ਆਉਂਦਾ ਆਪਾਂ ਇੱਥੇ ਗ੍ਰੀਨ ਤੇ ਆਪਾਂ ਚੇਂਜ ਤਾਂ ਨਹੀਂ ਕਰ ਸਕਦੇ ਕਿਉਂਕਿ ਫਿਟ ਦੇ ਵਿੱਚ ਹੀ ਇਹ ਕਲਰ ਆ ਤੇ ਆ ਹੁਣ ਪਤਾ ਨਹੀਂ ਕਿਹੜਾ ਆ ਗਿਆ ਇਹਦਾ ਕਲਰਸ ਟਾਈਪ ਆ ਗਿਆ ਤੇ ਆਪਾਂ ਆ ਨੀਲੇ ਵਿਨੇ ਹੁਣ। ਤੇ ਇੱਥੇ ਮਾੜੀ ਮੋਟੀ ਆਪਾਂ ਕਲਰ ਸੈੱਟ ਕਰ ਲੈਣੀ ਆ ਆਪਦੇ ਹਿਸਾਬ ਨਾਲ ਕਲਰਿੰਗ ਸੈੱਟ ਕਰ ਲਿਓ ਇੱਥੇ ਜਿਵੇਂ ਕਿ ਹੁਣ ਮੈਂ ਇੱਥੇ ਮਾੜੀ ਮੋਟੀ ਸੈੱਟ ਕਰ ਰਿਹਾ ਕਿ ਮਾੜੇ ਮੋਟੇ ਥੋੜ੍ਹਾ ਜਿਹਾ ਇਹ ਸਹੀ ਲੱਗੇ ਫਿੱਟ ਲਾਇਆ ਲੱਗਿਆ ਹੈ ਹੋਰ ਨਾ ਦੇਸੀ ਜਿਹਾ ਕੰਮ ਹੋ ਜਾਏ ਕਿਤੇ। ਤੇ ਚਲੋ ਸੈੱਟ ਆ ਬਾਕੀ ਤੁਸੀਂ ਆਪਦੇ ਹਿਸਾਬ ਨਾਲ ਵੇਖ ਲਓ ਬਾਕੀ ਫੋਟੋ 'ਤੇ ਡਿਪੈਂਡ ਕਰ ਦਿੰਦੇ ਫੋਟੋ ਡਾਰਕ ਆ ਤਾਂ ਇੱਥੇ ਐਂ ਸੋਹਣਾ ਲੱਗੂਗਾ। ਤੇ ਆਪਾਂ ਉੱਪਰ ਓਕੇ ਟੱਚ ਕਰਦਾ ਤੇ ਫੋਟੋ 'ਤੇ ਟੱਚ ਕਰਦਾ ਤੇ ਜਿਹੜੀ ਮਾੜੀ ਮੋਟੀ ਐਡਜਸਟਮੈਂਟ ਹੁੰਦੀ ਉਹ ਵੀ ਤੁਸੀਂ ਆਪਦੇ ਹਿਸਾਬ ਨਾਲ ਇੱਥੇ ਵੇਖ ਲਓ ਕਿਵੇਂ ਰੱਖਣੀ ਆ। ਤੇ ਇੰਨੀ ਕੁ ਬਾਕੀ ਤੁਸੀਂ ਆਪਦੇ ਹਿਸਾਬ ਨਾਲ ਵੇਖ ਲਓ ਐਡਜਸਟਮੈਂਟ। ਹੁਣ ਆਪਣਾ ਸਾਰਾ ਕੰਮ ਓਕੇ ਆ ਤੇ ਕੇਰਾਂ ਆਪਾਂ ਇੱਥੇ ਵੀਡੀਓ ਪਲੇ ਕਰਕੇ ਵੇਖਦੇ ਹਾਂ ਹੁਣ। ਤੇ ਇਹਦੇ ਉੱਤੇ ਆਪਣਾ ਇੱਕ ਹੋਰ ਇਫੈਕਟ ਲਾਇਆ ਵਾ ਸੀ ਉਹ ਇਫੈਕਟ ਬਹੁਤ ਹੀ ਓਲਡ ਆ ਤੁਸੀਂ ਇੱਥੇ YouTube ਸਰਚ ਕਰਕੇ ਡਾਊਨਲੋਡ ਕਰ ਸਕਦੇ ਹੋ ਸਨੋ ਇਫੈਕਟ ਡਾਊਨਲੋਡ ਤੇ ਉਹ ਤੁਹਾਨੂੰ ਇਫੈਕਟ ਇੱਥੇ YouTube ਤੋਂ ਮਿਲ ਜਾਊ ਤੁਸੀਂ ਉੱਥੋਂ ਡਾਊਨਲੋਡ ਕਰ ਲਿਓ। ਤੇ ਇਹਦੇ ਵਿੱਚ ਤੁਹਾਨੂੰ ਜਿਹੜਾ ਥੱਲੇ ਆ ਕੈਮਰਾ ਵੇਖ ਲਓ ਇਹੀ ਇਫੈਕਟ ਮਿਲੂਗਾ ਠੀਕ ਆ। ਡਿਸਕ੍ਰਿਪਸ਼ਨ ਦੇ ਵਿੱਚ ਉਹੀ ਇਫੈਕਟ ਹੋਊਗਾ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਉਹ ਇਫੈਕਟ ਦਾ ਲਿੰਕ ਹੋਊਗਾ ਜਿਹੜਾ ਥੱਲੇ ਕੈਮਰੇ ਜਿਹੜਾ ਆਪਾਂ ਇਫੈਕਟ ਲਾਇਆ ਹੈਗਾ। ਤੇ ਇੱਕ ਸਨੋ ਜਿਹੜਾ ਹੋਰ ਇਫੈਕਟ ਸੀਗਾ ਉਹ ਤਾਂ ਥੋੜ੍ਹਾ ਜਿਹਾ ਓਲਡ ਆ ਉਹ ਤੁਸੀਂ ਕੀ ਕਰਨਾ ਹੁਣ ਉਹ ਤਾਂ ਮੈਨੂੰ ਲੱਗਦਾ ਕਈਆਂ ਕੋਲ ਹੋਊਗਾ ਹੀ ਹੁਣ। ਤੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਕਿਵੇਂ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੇ ਜੇ ਤੁਸੀਂ ਇਸ ਤਰ੍ਹਾਂ ਦੇ ਹੋਰ ਇਫੈਕਟ ਚਾਹੁੰਦੇ ਹੋ ਤਾਂ ਆਪਣੇ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਵੀਡੀਓ ਦੇਖ ਲਈ ਆਪ ਸਭ ਦਾ ਬਹੁਤ ਧੰਨਵਾਦ। गल्लां करूगा जमाना कल बहुत साडे बारे बट पता लगा बहुत कुछ दुनिया दे बारे साले सोच लैंदे आ कि ਇਹ ਸਾਡੇ ਛੱਟੇ मारे पैरा अपने ते खड़ने दा दम रखदा गल्ली गल्ली गल गबरू दी दिल ते